बिस्मिल्लाहिर्रहमानिर्रहीम, अस्सलाम वालेकुम। आप देख रहे हैं हमारा यूट्यूब चैनल, आओ मदद करें। हम निकले हैं घर से बाहर हकदारों को हक देने के लिए। हमें एक फैमिली का पता चला है जो कि बाजी हैं, बेवा हो चुकी हैं, उनके छोटे छोटे बच्चे हैं। तो उनका पता चला है कि वो बहुत ही ज़्यादा मुश्किल हालात में हैं। तो चलते हैं उनके घर और देखते हैं कि उनको किन मुश्किलों का सामना है और कब वो बेवा हुई हैं। तो चलें फिर उनके घर चलते हैं। आज 9 मुहर्रम है। और तो ये बाजी जो आपको नज़र आ रही हैं, चादर जिसने पहनी हुई है, कुदरती तौर पे हमें रास्ते में मिली हैं। हम इनके घर जा रहे थे, इनसे पूछा है कि आप किधर जा रही हैं, तो वो बता रही हैं कि ये जो साथ में छोटी सी बच्ची चल रही है, इनकी दवाई लेने के लिए मैं जा रही थी। तो हम चलते हैं इनके घर और इनके घर के हालात जानते हैं। आओ बाजी का घर है। बाकी बच्चे कितने हैं तुहाडे? एक बेटा वाही नहीं है भैया। अच्छा पखा पखा रहने पखा रहने तो तुसी पखा लाने की जरूरत नहीं है। तुसी आज बह जाओ। ते किथे जा रहे थे हुन तुसी? भैया हम ना बच्ची नु वासी ना अगला मौसम ते दिन नहीं दी थी। हां जी दवाई दवान दी थी। अच्छा बैठ जाओ, इथे बैठ जाओ। ते एक बेटी मेरी अंदर है वड्डी। अच्छा बुला लो। नेहा बेटे, नेहा की हाल है बेटा? ठीक है। की हाल है? बैठ जा इथे अम्मी दे लागे। शर्माउंदी है है? रिजवान। अच्छा ओ जड़ा रेटे कढ़ाई दा काम कर दे हंदे? हां जी। अच्छा अच्छा ओ काम कर दे। किन्ना चिर हो गया इनानु? 3 साल पूरे हो गए ना, चौथा साल शुरू हो गया। और जिदे च रह रहे हो ये? किराए ते रह रहे हो? हां जी किराए ते। किन्ना किराया देने हो? 3000 रुपया। तो खामद फोत होने तो बाद बिल्कुल इकल्ले रहंदे हो? कोई सास ससुर कोई नहीं नाल रहंदा है? नहीं करने है। अच्छा किस तरह गुजारा चलता घर का? माशाल्लाह तुहाडे 3 बच्चे आ, किस तरह इन्हां दा की हिसाब किताब है फिर? माजी बस किराए दी बड़ा उच्ची बोल रहा हूं, किराए दी फिक्र ही हुंदी है ज्यादा तां। अच्छा बाकी बंदा रोटी तो माजी खाई लैंदा। बेटा आ जाओ, सही है, आ जा इत्थे बाहर आ जा। मैं तुसी सुनिया सी मैं कि तुसी सिलाई वगैरह करदे? हां जी सिलाई करदे। घर बाजी अल्लाह सुना कर दी तो किराया भी कड्डी दादा। फिर बंदा सिलाई करके यानी कि घर का किराया भी कढ़ते हो, बिजली का बिल भी भरते हो, बच्चे भी जड़े हैं उन्होंने भी माशाल्लाह तुसी पाल रहे हो, रिस्क देने वाली अल्लाह की जात है। किराया कितना दसे सी बाजी? 3000। 3000 रुपए? अच्छा 3000 रुपया किराया भी देंगे ते कपड़े सिलाई, सिर्फ कपड़े सिलाई करके गुजारा हो? हां जी पहले विचो दी ना भी काम भी लोगों दे करदी सी बाजी मैं। अच्छा लोगों दे करन जाके? हां जी काम भी मैं करदी रही हूं। अच्छा ते हुन भी मैंने यही सी कि कोई सही जे भी घर लभो घर फिर भी काम बंदा कर लेंदा होगा। सही खराब हो जाती है अड़ी खड़ी है, चक्का ही नहीं बजी चल रहा। ज्यादा पुरानी है? हां जी शादी पहले दी है, बजी होराने लेके दी थी। ओदो यानी कि तानू मशीन दी जरूरत है हुन? मशीन चाहिदी है तानू? बेटा तोडा किडा का बेटा? बाजी भाई ने तो देखा ओ मेरा बेटा। आ जा बेटा, आ जा। अच्छा आ तोडा बेटा, ये कहंदा सी मैं। अस्सलाम वालेकुम। हाथ मिला दे। की नाम तेरा? अली हसन। अली हसन किन्नी उम्र है तेरी? अली हसन बेटा की चाहिदा? तू कहंदा सी 10 साल दा हो गया है ना? 10 साल दा हुन दस मेनू की लेना मेरे पुत्त ने? हैं
ਸਾਈਕਲ ਲੈਣੀ ਆ ਸਾਈਕਲ ਦਾ ਸ਼ੌਕ ਆ ਇਦਾਂ ਹੀ ਆ ਅੱਛਾ ਸਾਈਕਲ ਕਿਹੜੀ ਸਾਈਕਲ ਦਾ ਸ਼ੌਕ ਹੈ ਇਹਨੂੰ ਕਿਹੜੀ ਸਾਈਕਲ ਚਾਹੀਦੀ ਹੈ ਛੋਟੀ ਸਾਈਕਲ ਵੱਡੀ ਸਾਈਕਲ ਕਿਹੜੀ ਸਾਈਕਲ ਚਲਾ ਲੈਣਾ ਕਿਹੜੀ ਚਲਾ ਬੱਚਾ ਐ ਇੱਕ ਹੀ ਬੇਟਾ ਜੀ ਇਹਨਾਂ ਦਾ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਯਤੀਮ ਬੱਚੇ ਆ ਛੋਟੇ ਛੋਟੇ ਦੋ ਬੇਟੀਆਂ ਇਹਨਾਂ ਦੀਆਂ ਨਾ ਹਾਂਜੀ ਤੇ ਯਤੀਮ ਬੱਚੇ ਨੇ ਬਹਰਲ ਘਰ ਜਿਹੜਾ ਕਿਰਾਏ ਤੇ ਜਿਸ ਤਰ੍ਹਾਂ ਬਾਜੀ ਉਹਨਾਂ ਨੇ ਦੱਸਿਆ ਤੇ ਅੱਲਾ ਪਾਕ ਆਸਾਨੀਆਂ ਕਰੇ ਇਹਨਾਂ ਵਾਸਤੇ ਬਸ ਨਾ ਵੀ ਬਾਜੀ ਘਰ ਦੀ ਜ਼ਰੂਰਤ ਹੈ ਮੇਰੇ ਕੋਲੋਂ ਕਿਰਾਇਆ ਭਰਨਾ ਵੀ ਬਹੁਤ ਔਖਾ ਹੁਣ ਮੇਰੀ ਸਮਝ ਲਓ ਸਿਲਾਈ ਖਤਮ ਆ ਜਗ੍ਹਾ ਜੁਗ੍ਹਾ ਲਈ ਹੋਈ ਹੈ ਤੁਸੀਂ ਨਹੀਂ ਮੈਂ ਜਗ੍ਹਾ ਨਹੀਂ ਲਿੱਤੀ ਹੋਈ ਅੱਛਾ ਅਗਰ ਵੀ ਹੈ ਤੁਸੀਂ ਥੋੜੀ ਬਹੁਤੀ ਕੋਈ ਮਦਦ ਕਰ ਦਿਓ ਮੇਰੀ ਤੁਸੀਂ ਇਹ ਨਹੀਂ ਕਿ ਵੀ ਮੈਨੂੰ ਪਕੜੋ ਪੈਸੇ ਮੈਂ ਵੀ ਜਿਹੜੇ ਮੇਰੇ ਕੋਲ ਹੈ ਕਿਸੇ ਨੇ ਵੀ ਭੈਣ ਭਰਾਵਾਂ ਨੇ ਸੜਾ ਵਾਲੇ ਰਲ ਮਿਲ ਕੇ ਕਹਿੰਦੇ ਸੀ ਵੀ ਮਦਦ ਕਰਾਂਗੇ ਵੀ ਤੁਸੀਂ ਵੀ ਅਗਰ ਥੋੜ੍ਹੀ ਜਿਹੀ ਮਦਦ ਕਰ ਦਿਓ ਤੁਸੀਂ ਜਿਹੜਾ ਮੈਂ ਮਕਾਨ ਲਊਂਗੇ ਨਾ ਉਹਨਾਂ ਨੂੰ ਤੁਸੀਂ ਦੇਈਓ ਪੇਟ ਦਾ ਬੱਚਾ ਤਾਂ ਪਾਲ ਲੈਣੀ ਮੈਨੂੰ ਘਰ ਦੀ ਇੱਛਾ ਜ਼ਰੂਰਤ ਆ ਅਗਰ ਕੋਈ ਮੇਰੀ ਮੱਲਾ ਦੋ ਮੱਲਾ ਮੈਨੂੰ ਲੈ ਦੇਵੇ ਮੈਂ ਤੇਰਾ ਜ਼ਿੰਦਗੀ ਭਰ ਲਈ ਦੁਆਵਾਂ ਕਰੂੰਗੀ ਤੁਸੀਂ ਅੱਲਾ ਪਾਕ ਅੱਗੇ ਦੁਆ ਕਰੋ ਬਸ ਅੱਲਾ ਪਾਕ ਹੀ ਕਰਨ ਵਾਲਾ ਸਭ ਕੁਝ ਠੀਕ ਹੈ ਨਾ ਸ਼ਾਇਦ ਅੱਲਾ ਪਾਕ ਤੁਹਾਡੀ ਦੁਆ ਕਬੂਲ ਕਰ ਲਵੇ ਠੀਕ ਹੈ ਭਾਈ ਅੱਲਾ ਪਾਕ ਸਭ ਦੀ ਦੁਆ ਕਬੂਲ ਕਰਦਾ ਅੱਲਾ ਪਾਕ ਤੁਹਾਡੀ ਵੀ ਜ਼ਰੂਰ ਦੁਆ ਕਬੂਲ ਕਰੇਗਾ ਇਨਸ਼ਾਅੱਲਾ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੋਈ ਛੋਟਾ ਮੋਟੇ ਘਰ ਦਾ ਇੰਤਜ਼ਾਮ ਕਰਕੇ ਦਿੱਤਾ ਜਾਵੇ ਜਿਸ ਤਰ੍ਹਾਂ ਅਸੀਂ ਪਹਿਲੇ ਦੋ ਤਿੰਨ ਇਸ ਤਰ੍ਹਾਂ ਦੀਆਂ ਜਿਹੜੀਆਂ ਫੈਮਲੀਆਂ ਸੀਗੀਆਂ ਜਿਹੜੀਆਂ ਬੇਵਾ ਭੈਣਾਂ ਸੀ ਉਹਨਾਂ ਨੂੰ ਘਰ ਬਣਾ ਕੇ ਦਿੱਤਾ ਅਤੇ ਉਹ ਦੁਆਵਾਂ ਕਰਦੀਆਂ ਨੇ ਅਤੇ ਸਾਰੀ ਜ਼ਿੰਦਗੀ ਇਹ ਦੁਆਵਾਂ ਕਰਨਗੇ ਜ਼ਹਿਰੀ ਗੱਲ ਹੈ ਯਤੀਮ ਬੱਚੇ ਨੇ ਬੇਵਾ ਔਰਤ ਆ ਅਕੇਲੀ ਰਹਿੰਦੀ ਹੈ ਇਹਦੇ ਨਾਲ ਕੋਈ ਕਿਸੇ ਦਾ ਸਹਾਰਾ ਨਹੀਂ ਹੈਗਾ ਨਾ ਭੈਣ ਭਰਾ ਦਾ ਨਾ ਸਸੁਰਾਲ ਵਾਲਿਆਂ ਦਾ ਕਾਫੀ ਮੁਸ਼ਕਲ ਹਾਲਾਤ ਨੇ ਮੈਂ ਵੀ ਔਰਤਾਂ ਸਮਝ ਸਕਦੀ ਹਾਂ ਇਸ ਚੀਜ਼ ਨੂੰ ਅੱਲਾ ਪਾਕ ਇਹਨਾਂ ਨੂੰ ਮਜ਼ੀਦ ਹਿੰਮਤ ਦੇਵੇ ਦੇਖੋ ਨਾ ਇਹ ਇੰਨੀ ਮਹਿੰਗਾਈ ਦੇ ਵਿੱਚ ਉਹ ਸਿਲਾਈ ਕਰਦੇ ਆ ਸਿਲਾਈ ਕਰਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰ ਰਹੇ ਆ ਅਤੇ ਉਹਨਾਂ ਦਾ ਜਿਹੜਾ ਬੱਚਾ ਵਾ ਉਹਨੂੰ ਸ਼ੌਕ ਆ ਸਾਈਕਲ ਹੀ ਦਾ ਕਹਿੰਦੇ ਮੈਨੂੰ ਸਾਈਕਲ ਹੀ ਲੈ ਕੇ ਦਿਓ ਇਨਸ਼ਾਅੱਲਾ ਉਹਨੂੰ ਸਾਈਕਲ ਵੀ ਲੈ ਕੇ ਦੇਵਾਂਗੇ ਅਤੇ ਇਹਨਾਂ ਦੇ ਘਰ ਦਾ ਵੀ ਇਨਸ਼ਾਅੱਲਾ ਤਾਲਾ ਆਪਣੇ ਦੇਖਣ ਵਾਲੇ ਭੈਣਾਂ ਭਰਾਵਾਂ ਦੇ ਤਾਵਾਂ ਨਾਲ ਜ਼ਰੂਰ ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਛੋਟਾ ਮੋਟਾ ਕੋਈ ਘਰ ਬਣਾ ਦਈਏ ਜਿਹਦੇ ਨਾਲ ਤੁਸੀਂ ਜਿਹਦੇ ਵਿੱਚ ਬਹੁਤ ਮਿਹਰਬਾਨੀ ਹੋਵੇ ਬਾਜੀ ਗੁਜ਼ਾਰ ਸਕੋ ਮਿਹਰਬਾਨੀ ਅੱਲਾ ਪਾਕ ਦੀ ਆ ਤੁਸੀਂ ਨਮਾਜ਼ ਪੜ੍ਹਦੇ ਹੋ ਨਮਾਜ਼ ਪੜ੍ਹਿਆ ਕਰੋ ਹਾਂਜੀ ਅਤੇ ਇਨਸ਼ਾਅੱਲਾ ਅੱਲਾ ਪਾਕ ਆਸਾਨੀਆਂ ਕਰੇਗਾ ਇਸੇ ਤਰ੍ਹਾਂ ਹਿੰਮਤ ਨਾਲ ਚੱਲਦੇ ਰਹੋ ਇਨਸ਼ਾਅੱਲਾ ਅੱਛੇ ਦਿਨ ਵੀ ਆਉਣਗੇ ਤੁਹਾਡਾ ਬੇਟਾ ਬੜਾ ਹੋ ਜਾਏਗਾ ਇਨਸ਼ਾਅੱਲਾ ਅੱਛੇ ਦਿਨ ਆਉਣਗੇ ਜ਼ਰੂਰ ਆਉਣਗੇ ਫਿਲਹਾਲ ਰਾਸ਼ਨ ਇਸਤੇਮਾਲ ਕਰੋ ਤੁਸੀਂ ਅੱਛਾ ਭਈਆ ਅੱਲਾ ਪਾਕ ਆਸਾਨੀਆਂ ਕਰੇਗਾ ਠੀਕ ਹੈ ਭਈਆ ਇਹ 3000 ਰੁਪਏ ਨੇ ਅੱਲਾ ਪਾਕ ਦੀ ਤਰਫੋਂ ਠੀਕ ਹੈ ਤੇ ਇਨਸ਼ਾਅੱਲਾ ਨਮਾਜ਼ ਪੜ੍ਹ ਕੇ ਦੁਆ ਕਰੋਗੇ ਨਾ ਤੁਸੀਂ ਹਾਂਜੀ ਇਨਸ਼ਾਅੱਲਾ ਲਾਜ਼ਮੀ ਕੋਈ ਨਾ ਕੋਈ ਸਵਾਬ ਤੁਹਾਡਾ ਵਸੀਲਾ ਅੱਲਾ ਤਾਲਾ ਬਣਾ ਦੇਗਾ ਇਨਸ਼ਾਅੱਲਾ ਠੀਕ ਹੈ ਭਈਆ ਇਨਸ਼ਾਅੱਲਾ ਹਾਂਜੀ ਤੇ ਜਵਾਨੀ ਦੀ ਉਮਰ ਦੇ ਵਿੱਚ ਹੀ ਇਹਨਾਂ ਦੇ ਹਸਬੰਡ ਜਿਹੜੇ ਨੇ ਉਹ ਫੌਤ ਹੋਏ ਨੇ ਹਾਂਜੀ ਤੇ ਪਰ ਅੱਲਾ ਪਾਕ ਬਸ ਅੱਲਾ ਪਾਕ ਦੀ ਮਰਜ਼ੀ ਹੈ ਜਦੋਂ ਬਲਾਵਾ ਅੱਲਾ ਪਾਕ ਜੋ ਕਰਦਾ ਬਿਹਤਰ ਕਰਦਾ ਅੱਲਾ ਪਾਕ ਦੇ ਹਰ ਕੰਮ 'ਚ ਕੋਈ ਨਾ ਕੋਈ ਮਸਲੀਅਤ ਹੁੰਦੀ ਹੈ ਸਾਡੇ ਵਾਸਤੇ ਅਜ਼ਮਾਇਸ਼ ਹੁੰਦੀ ਆ ਜਿਹੜੇ ਯਤੀਮ ਬੱਚੇ ਨੇ ਇਹਨਾਂ ਦਾ ਸਾਡੇ ਉੱਤੇ ਹੱਕ ਹੁੰਦਾ ਵਾ ਜਿਹੜੇ ਸਾਹਿਬੇ ਹੈਸੀਅਤ ਨੇ ਜਿਹਨਾਂ ਦੇ ਕਾਰੋਬਾਰ ਨੇ ਅਤੇ ਉਹਨਾਂ ਨੂੰ ਚਾਹੀਦਾ ਵਾ ਕਿ ਇਸ ਤਰ੍ਹਾਂ ਦੇ ਜਿਹੜੇ ਹੱਕਦਾਰ ਨੇ ਉਹਨਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾਵੇ ਬਹੁਤ ਸ਼ੁਕਰੀਆ ਉਹਨਾਂ ਭੈਣਾਂ ਭਰਾਵਾਂ ਦਾ ਜਿਹੜੇ ਸਾਡੇ ਨਾਲ ਤਾਵਨ ਕਰਦੇ ਨੇ ਅਤੇ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਵਾਂ ਭੈਣਾਂ ਮੁਸ਼ਕਲਾਂ 'ਚ ਨੇ ਉਹਨਾਂ ਦੀ ਕੋਈ ਥੋੜ੍ਹੀ ਜਿਹੀ ਮਦਦ ਕਰ ਸਕਦੇ ਹਾਂ ਖੁਸ਼ ਰਹੋ ਖੁਸ਼ੀਆਂ ਵੰਡੋ ਅੱਲਾ ਦੇ ਹਵਾਲੇ ہم غریب لوگوں کی مدد کرتے ہیں اور انشاءاللہ کرتے رہیں گے آپ سے ریکویسٹ کی جاتی ہے کہ ہمارے چینل کو نیکی سمجھ کر سبسکرائب کریں ہمارے جتنے زیادہ سبسکرائب یا ویوز ہوں گے اتنے زیادہ غریب گھروں کی مدد ہوگی جزاک اللہ